ਸਾਡਾ ਪੋਪਟ ਹੋਇਆ। ਹੈਲੋ ਗਾਇਸ, ਵੈਲਕਮ ਟੂ ਮਾਈ YouTube ਚੈਨਲ। ਤੇ ਅੱਜ ਹੈਗੀ ਆ ਜੀ ਜੁਲਾਈ 4 ਤੇ ਬਾਲ ਬੂਲ ਮੈਂ ਕਟਾ ਲਏ, ਹੁਣ ਤਾਂ ਵੱਡੇ ਵੀ ਹੋ ਗਏ। ਤੇ ਮੈਂ ਤੇ ਟੀਸਾ ਅੱਜ ਹੈਗੀ ਆ 4 ਜੁਲਾਈ ਤੇ ਅੱਜ ਅਸੀਂ ਆਏ ਆ ਫਾਇਰ ਵਰਕ ਦੇਖਣ। ਤੇ 4 ਜੁਲਾਈ ਇਹਨਾਂ ਦਾ ਇੰਡੀਪੈਂਡੈਂਸ ਡੇ ਆ ਅਮਰੀਕਾ ਦਾ। ਆਤਿਸ਼ਬਾਜ਼ੀ ਜੀ ਹੋਣੀ ਹੈ ਜਿੱਦਾਂ ਉਹ ਸਾਹਮਣੇ ਆ ਫੀਲਡ ਆ ਪੂਰਾ, ਤੇ ਇੱਥੇ ਵਾਹਵਾ ਲੋਕੀ ਆਏ ਆ। ਉਹ ਰਸ਼ੋ ਰਸ਼ ਹੋਇਆ ਪਿਆ, ਰਸ਼ੋ ਰਸ਼। ਉਹ ਪੁਲਿਸ ਦੀਆਂ ਗੱਡੀਆਂ ਲੱਗੀਆਂ, ਲੋਕੀ ਆਏ ਆ ਤੇ ਪਟਾਕੇ ਦੀ ਹਲਕੀ ਫੁਲਕੀ ਪਟਾਕੇ ਦੀ ਆਵਾਜ਼ ਤਾਂ ਆਉਂਦੀ ਹੋਣੀ ਆ। ਤੇ ਅਸੀਂ ਆਏ ਆਪਣੀਆਂ ਚੇਅਰ ਜੀ ਲਿਆਂਦੀ ਹੈ ਜਿਹੜੀ ਪਿਕਨਿਕ, what's it called? Picnic chair? Beach chair. Beach chair. ਤੇ ਅਸੀਂ ਆਪਣਾ ਕਹੇ ਵਾਵਾ ਦੀ ਚਾਏ ਟੀ, ਮੇਰੇ ਵਾਲੀ ਚਾਏ ਟੀ ਇਹਦੀ I don't like it. It's yummy. ਵਾਵਾ ਦੀ ਚਾਏ ਟੀ ਵਧੀਆ। ਤੇ ਹਲੇ ਸ਼ੁਰੂ ਹੋਇਆ ਨੀਗਾ, ਜਿੱਦਾਂ ਹੀ ਸ਼ੁਰੂ ਹੁੰਦਾ ਤੇ ਦਿਖਾਉਂਦੇ ਆ। ਤੇ ਆਹ ਵੀਡੀਓ ਇਦਾਂ ਹੀ ਜਿੱਦਾਂ ਇੱਕ ਪਹਿਲੀ ਵੀਡੀਓ ਮੈਂ ਪਾਈ ਸੀਗੀ ਅਨਕਟ, ਆਹ ਅੱਜ ਹੀ ਹੁਣ ਬਣਾ ਕੇ ਤੇ ਜਾਂਦੇ ਜਾਂਦੇ ਮੇਰੇ ਘਰੇ ਪਹੁੰਚਣ ਤੋਂ ਪਹਿਲਾਂ ਮੈਂ ਵੀਡੀਓ ਪਾ ਦੇਣੀ ਹੈ। If you want to eat before the fireworks start so you can record it, we need to eat. All right. You got the napkins? Yes, I have a couple. Just ਲਿਆਂਦਾ ਮੈਂ 버ਗਰ, ਇਹ ਹੈਗਾ ਸਪਾਈਸੀ ਚਿਕਨ, ਰੋਇਲ ਸਪਾਈਸੀ ਚਿਕਨ 버ਗਰ ਕਿੰਗ ਤੋਂ। ਤੇ ਇਹ ਖਾਵਾਂਗੇ ਤੇ ਨਾਲ ਇੱਧਰ ਹੁਣ ਪਟਾਕੇ ਦੇਖਾਂਗੇ। ਤੇ ਲੋਕੀ ਬੈਠੇ ਆ ਸਾਰੇ, ਕਈ ਆਪਣੇ ਨਿਆਣਿਆਂ ਨਾਲ ਖੇਡਣ ਡਏ ਆ। ਉਹ ਸਾਹਮਣੇ ਇਸ ਉਮੀਦ ਚ ਤਾਂ ਬੈਠਿਆ ਵੀ ਇੱਧਰ ਵੀ ਚੱਲਣਗੇ, ਇਹ ਨਾ ਹੋਵੇ ਅਸੀਂ ਇੱਥੇ ਬੈਠੇ ਹੀ ਰਹਿ ਜਾਈਏ ਤੇ ਚੱਲ ਚਲੋ ਉੱਧਰ ਚਲੋ ਮਿਲਦੇ ਆ। ਹੌਲੀ ਹੌਲੀ ਭਰੀ ਆਣ ਡਿਆ ਮਾਹੌਲ। ਆਹ ਲੱਗੀ ਆਪਣੀ ਗੱਡੀ ਤੇ ਅੱਜ ਤਾਂ ਐਨ ਪਿੱਛੇ ਤੱਕ ਲਾਈਆਂ ਪਾਰਕਿੰਗਾਂ। ਵੈਸੇ ਯੂਜੂਅਲੀ ਕੀ ਹੁੰਦਾ ਆ, I thought there was a fire hydrant right here. It's on the other side? Oh, it's right in front of us. Usually ਕੀ ਹੁੰਦਾ ਆ ਜਿਹੜਾ ਫਾਇਰ ਹਾਈਡਰੈਂਟ ਆ, ਲਾਲ ਪੰਪ ਜਿਹੜਾ, ਇਹ ਹੁੰਦਾ ਐਮਰਜੈਂਸੀ ਵਾਸਤੇ, ਜਿਹੜਾ ਉਹਨਾਂ ਨੂੰ ਫਾਇਰ ਵਾਲੀਆਂ ਗੱਡੀਆਂ ਨੂੰ ਚਾਹੀਦਾ ਹੁੰਦਾ। ਇਹਦੇ 10 ਫੁੱਟ ਦਾ ਘੇਰਾ, ਕਿਸੇ ਵੀ ਡਾਇਰੈਕਸ਼ਨ ਦੇ ਵਿੱਚ 10 ਫੁੱਟ 'ਚ ਕੋਈ ਗੱਡੀ ਨਹੀਂ ਲੱਗੀ ਹੋਣੀ ਚਾਹੀਦੀ। ਤੇ ਪਰ ਅੱਜ ਤਾਂ ਐਨ ਭਖਿਆ ਪਿਆ ਕੰਮ। ਉਹ ਉੱਧਰ ਪੁਲਿਸ ਦੀ ਗੱਡੀ ਲੱਗੀ ਆ, ਉਹ ਸਾਹਮਣੇ। ਤੇ ਹਾਲੇ ਤੱਕ ਮੇਰੇ ਹਿਸਾਬ ਨਾਲ ਸ਼ੁਰੂ ਪਤਾ ਨਹੀਂ ਇਹਨਾਂ ਨੇ ਕਿੱਥੇ ਕਰਨਾ ਹੈ। ਪੁਲਿਸ ਦੀਆਂ ਗੱਡੀਆਂ ਦਾ ਇੱਥੇ ਵਾਹਵਾ ਆ, ਇੱਕ ਇੱਧਰ ਆ, ਇੱਕ ਉਹ ਉੱਧਰ ਲੱਗੀ ਸੀਗੀ, ਪਿੱਛੇ ਤੱਕ ਲਾਈਨ ਲੱਗੀ ਆ। ਨਿਆਣੇ ਆਪਣਾ ਲੱਗੇ ਆ ਖੇਡਣ। ਇੱਧਰ ਵੀ ਗੱਡੀ ਲੱਗੀ ਆ, ਉਹ ਉੱਧਰਲੇ ਪਾਸੇ ਇੱਥੇ ਵੀ ਆ, ਤੇ ਉਹ ਪਿੱਛੇ ਵੀ ਲੱਗੀ ਆ। ਬੇਸਿਕਲੀ ਜੇ ਤੋਂ ਪਤਾ ਲੱਗਣ ਡਿਆ ਕਿ ਇੱਥੇ ਕੁਝ ਇਵੈਂਟ ਹੈਗਾ, ਸਾਨੂੰ ਵੀ ਉੱਥੇ ਪਤਾ ਲੱਗਾ, ਨਹੀਂ ਤਾਂ ਅਸੀਂ ਮੁੜ ਚੱਲੇ ਸੀ ਇੱਧਰ ਨੂੰ। ਹੋਪਫੁਲੀ ਹੁਣ ਇੱਥੇ ਹੀ ਹੋਵੇ ਤੇ ਉਹ ਪਰਲੇ ਬੰਨੇ ਨਾ ਹੋਵੇ, ਕਿਉਂਕਿ ਇੱਧਰਲੇ ਬੰਨੇ ਪਟਾਕੇ ਪਟੂਕੇ ਵਾਹਵਾ ਚੱਲਣ ਡਏ ਆ ਤੇ ਸਾਡੇ ਵਾਲੇ ਪਾਸੇ ਹੈ ਨਹੀਂ। ਉਹ ਥੱਲੀ ਤਾਂ ਇਹ ਦੇ ਕੇ ਬੈਠੇ ਆ ਵੀ ਚੱਲ ਕੋਈ ਨਹੀਂ, ਅਗਰ ਬਾਈ ਚਾਂਸ ਸਾਡਾ ਪੋਪਟ ਹੋਇਆ ਤੇ ਸਾਡਾ ਇਕੱਲਿਆਂ ਦਾ ਨਹੀਂ ਹੋਣਾ, ਤਾਂ ਜਿੰਨੀ ਇੱਥੇ ਜਨਤਾ ਬੈਠੀ ਆ ਸਾਰਿਆਂ ਦਾ ਹੋਣਾ। ਇਹ ਸੋਚ ਕੇ ਨਾ ਮਨ ਨੂੰ ਬੜੀ ਖੁਸ਼ੀ ਆ।
I like that one. So do I. It's kind of neat. It is. Whoa. And that one. That one It's looks like- like shooting stars. It's kind of like flying through space. It's kind of like we're looking some kind of satisfaction video. Whoa. That was. I love it. ਕਿਸੇ ਨੇ ਆਪਣਾ ਡਰੋਨ ਛੱਡਿਆ ਹੋਇਆ Sure? That was so good. Okay, ਇਹ ਹੋ ਗਿਆ ਹੁਣ ਇਹਦਾ ਫਿਨਾਲੇ। ਹੁਣ ਚਲੀਏ ਘਰ ਨੂੰ। Can you put this in my bag? ਕੁਰਸੀਆਂ ਆਪਾਂ ਲਈਆਂ ਸੀਗੀਆਂ ਬੀਚ ਚੇਅਰ ਤੇ ਬਹਿ ਕੇ ਦੇਖਣ ਡੇ ਸੀ ਬਸ। ਹੁਣ ਸਾਰੇ ਤੁਰ ਪਏ ਬਹਿ ਕੇ ਘਰਾਂ ਨੂੰ। ਆ ਪੁਲਿਸ ਵਾਲਾ ਹੁਣ ਕਢਾਊਗਾ ਸਾਰਿਆਂ ਨੂੰ। ਚਲੋ ਆਹ ਹੀ ਸੀਗੀ ਤੇ ਆਪਾਂ ਕਰਦੇ ਹਾਂ ਹੁਣ ਵੀਡੀਓ ਦਾ ਐਂਡ। ਮਿਲਦੇ ਤੁਹਾਨੂੰ ਨੈਕਸਟ ਕਿਸੇ ਵਲੌਗ ਦੇ ਵਿੱਚ, ਪਤਾ ਨਹੀਂ ਕਦੋਂ, ਕਿਉਂਕਿ ਲਾਸਟ ਵਲੌਗ ਜਿਹੜਾ ਮੈਂ ਪਾਇਆ ਮੋਟਰਸਾਈਕਲਾਂ ਵਾਲਾ ਉਸ ਤੋਂ ਬਾਅਦ ਮੈਂ ਕਟਾਏ ਬਾਲ ਤੇ ਬਾਲ ਹੁਣ ਵੱਧ ਵੀ ਗਏ ਤੇ ਦੇਖਦੇ ਹਾਂ ਜਦੋਂ ਵੀ ਬਣਾਈ ਉਦੋਂ ਮਿਲਦੇ ਹਾਂ। ਤੇ ਤਦ ਤੱਕ ਲਈ ਥੈਂਕ ਯੂ ਫॉर ਵਾਚਿੰਗ, ਟੇਕ ਕੇਅਰ, ਸਟੇ ਹੈਲਥੀ, ਬਾਏ।